ਹੈਲੋ ਫਰੈਂਡਸ, ਹਾਊ ਯੂ? ਆਮ ਫਰੋਮ ਰਾਹੁਲ ਆਯੁਰਵੈਦਿਕ ਕਲੀਨਿਕ ਦੀ ਗੱਲ ਕਰਾਂਗੇ ਉਹਨਾਂ ਪੇਸ਼ੈਂਟ ਬਾਰੇ ਜਿਨ੍ਹਾਂ ਨੂੰ ਸਨੋਰਿੰਗ ਦੀ ਪ੍ਰੋਬਲਮ ਹੈ, ਖਰਾਟੇ ਲੈਂਦੇ ਆ। ਤਾਂ ਇਹਨਾਂ ਪੇਸ਼ੈਂਟ ਲਈ ਅਸੀਂ ਕੁਝ ਗੱਲਾਂ ਦੱਸਾਂਗੇ, ਇਹ ਤੁਸੀਂ ਫੋਲੋ ਕਰੋ। ਤੁਸੀਂ ਪਹਿਲਾਂ ਆਪਣਾ weight ਨੂੰ ਘਟਾਓ। ਤੁਸੀਂ ਨੱਕ ਵਿੱਚ 2 ਬੂੰਦ ਸਰੋਂ ਦਾ ਤੇਲ ਪਾ ਸਕਦੇ ਹੋ, ਜਾਂ ਫਿਰ ਤੁਸੀਂ ਡੇਲੀ ਸਟੀਮ ਲਓ, ਜਾਂ ਫਿਰ ਤੁਸੀਂ ਸੁੰਡ ਦੇ ਪਾਊਡਰ ਵਿੱਚ ਥੋੜ੍ਹਾ ਜਿਹਾ ਸ਼ਹਿਦ ਨੂੰ ਮਿਕਸ ਕਰਕੇ ਵੀ ਲੈ ਸਕਦੇ ਹੋ। ਇਹਦੇ ਨਾਲ ਤੁਹਾਨੂੰ ਅੱਛਾ ਰਿਜ਼ਲਟ ਆਏਗਾ। ਇਸ ਤੋਂ ਬਿਨਾਂ ਸਾਡੇ ਆਯੁਰਵੇਦਾ ਵਿੱਚ ਇਹਦੇ ਲਈ ਸਪੈਸ਼ਲ ਨਸਿਆਂ ਦੀ ਡ੍ਰੌਪ ਆ, ਤੁਸੀਂ ਆਪਣੇ ਨੱਕ ਵਿੱਚ ਪਾ ਸਕਦੇ ਹੋ। ਇਹਦੇ ਲਈ ਕਲੀਨਿਕ ਵਿੱਚ ਵਿਜ਼ਿਟ ਕਰ ਸਕਦੇ ਹੋ, ਜਾਂ ਫਿਰ ਆਨਲਾਈਨ ਸਾਡੇ ਨਾਲ ਕੰਸਲਟ ਕਰਕੇ ਆਪਣੀ ਮੈਡੀਸਿਨਸ ਦੀ ਫ੍ਰੀ ਹੋਮ ਡਿਲੀਵਰੀ ਵੀ ਕਰਵਾ ਸਕਦੇ ਹੋ। ਥੈਂਕ ਯੂ।